टुक्कर शुक्कर पकाए कोई नहीं आने तिकर पकाए एक ना टुक्कर दा टाइम है को टाइम है आने टुक्कर दा चा बस दो कप धरे नहीं मेरे बिराव या नो ना कण विच धरे आ दो दमी थोड़ा दो दी दे गया या तो ता तो एक प्याली दो दी पई है तो मैं आके हुन पका लवा बड़ी हो एक कमला सयाना लूला लंगड़ा एक चलो खैर में ओ ना किदू खावणा तो तई परनाक ले तू मर्जी खावण मैं का लूला लंगड़ा ना ठेका च आया होया रोटी तो दे रोटी पहला आली कोई नहीं पकाई हुई माए अच्छा आद घोटे जी पीने ते बांध जाने ते पी लमी किधर गया हो मैं एक बार आया हाँ मेली आल गया हूँ की करें ए खेले रो ओए ना ओ सारे बिराय डाल दे और रोटी पका के दे चा रोटी आली कोई टाइम है रोटी दा गया सब्जी लमे ना जाने तो मुड़ मतने बना देनी है रोटी अला चा दे चा चा हाँ तेरा बिरा आ गया भी उन्होंने चाह नहीं देनी तो तू मैंने मेरे को चाह पे मंगना तो टुक्कर पे मंगना बोला सा किदू खावड़ी है जाके मर्जी तू मर्जी उन खावो और मैं तो रोक के गया भी उन्होंने चाह चू नहीं देनी ना तो टुक्कर देना मैं दस मैं टुक्कर तो दिता ये चाह दिती मैं तो सान के मारना हम तो हाँ दा भी तोड़ी भरजाई है ये तो भरजाई है नहीं तोड़ा बिरा है ये पते नहीं ना आ बहु मेरा आ गया ओ भरजाई बैठी है मार गई है मार अल्लाह अल्लाह तेरा दे थक गया भाई ना बाऊ पीड़ी नहीं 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 ना बाऊ तू मेरा निक्का बेरा नहीं नहीं तू बाऊ शाबाश ना तू बावे ना बाबा भी तू बाऊ शाबाश अब तू बाऊ शाबाश ये की है भरजाई आई करनी पे साथ तांग तो अल्लाह को माफी भी मंगनी है मैं तो आटे तो तांग क्यों होना है चुप खिदमत करो अल्लाह तेन खिदमत तू तो नेकी करके फर्क किया दसो मतलब तू भी रल गई है नहीं मैं को नहीं रली अल्लाह माफ करे मेरा तो बंदा वा मेरा तो सिर तो साई है मैं तो नहीं माननी है अच्छा हाँ तुसी अपने अपने हिस्से करो तुसी अपने घर ते सी अपने घर चलो तो असि हिस्से कर ले लिया तू आवे आगे ना मेरे नाल आकड़ा नहीं बहुत जरूरत नहीं उठी बाला चल चल जाओ तेरा से सोना कर ले चल हां अल्लाह साडे डांग परे छड़े सीन जाओ जाओ आजा बाला बाजा तू मैं आज बिरान कर ला सोना टकरा दे से मैं जैसे ना भर जाए साने की बनया ने बाला की आ रहा ठीक ठाक तो यार सांगा साला करना ना बिरावा लाव ओ बनया की है यार तेरे सब सेना बेना तो उस बाल में ना तरीकी बता यार ना उस टुक्को देता है ना उस चाह देती है बिस्ती का गाथी फदा छटी है और हां तू कुकू मेरा गरीब दा बिराज तू साडा बिरावा बाजा बाजा बाला बाजा पास मार के बहुत मांगा बा सियाने बयाने हो तो क्यों चगला मरेंदे हो बिरावा तू साडा वड्डा बिरा है पगड़ी आला है आ मेरा निक्का बिरा वेखना है ते मैनू वेख ला जेड़ी साडी बोए ना बस तेरा सा लड़ाई कोनी ओनी सारे वांड कर दे बड़या आ तुसी मेरे बिरा मैं हुन शादी कीती है कीती केस तू कीती आगे मैं क्यों नहीं कीती इसे वजह तूने कीती बे तुसी मेरे बिरा हो मेरे जान भी हो ते हर शत तुसी ही हो बाला जेड़ी तेरे सवाल नहीं ओ सालू दिक्कत ना कर छड़या बड़ा रोश हो कोई ना रोटी बगी में रोटी रख देती गाल सुनो ना मेरी और गाल ता सुनो हर शा अल्लाह दी ते तुहाडी है
ठीक है नहीं बाला साडी बोनी मांड बड़ा तू जा अंदरा काम बड़ा गाल सुन ना मेरी रियाज गाल सुन मेरी तोड़ा मैं नहीं रुपये दा विजान करंदा तू आ लाता तो तरह ना लुगिया मान लंदा अड्डू मैं कसोले कपड़े वाला तू देख ले मेरे बिना ओ बड़ा प्यो ते पीछे को सज्जन सिवा उसरीक टकरदा है मजबूरी है मेरी ये कपड़े शपड़े पा के रहना खोता सोर लग जासे कर बैठा ओ खलो में ना रियाज ओ सवार करे ना मत्था पे मैं थोड़ा जा खैर ता है ओ चुप रा की पूछदा ओ थोड़ा बिरा ने मुन्नी एगे कदी पट्टे वे नहीं कि कर हां नूला लंगड़ा बिरा है ना जी हां उस बंदे समाणी नु समझाया है असी गया मैं काम करके थक थक गया तो शोदा लूला बिरा बैठा ना नु चाह दई ना रोटी दई ते मैं भी काम करके थक गया मैंने कहा छटे तू उल्टा साके जाओ जाओ मगरू लाओ बिरा दा मुकाओ तू मैंने दसो मैं तन कोई ना आमादा का अपनी शादी पहले कर ये समाणियां होंदियां सुधणे समझ आई है हुन जेड़ा हमणा हो गया है ओ इथुण जानना है उत्थे चार बंदे डेरे भाईया तू अगर हट जा हां हां बड़ा क्यों बंदा मराऊं क्यों बंदा मराऊं है ਅਈ ਉਹ ਬਾਜੀਆ ਉੱਤੇ ਅੱਛਾ ਬਿਰਾ ਯਾ ਸਾਡੇ ਮੁਖਾ ਮੈਂ ਤੇ ਮੁਕੇ ਨਾ ਜਸ ਦਰਦ ਲਾ ਜਾਣੇ ਲਾ ਜਾ ਮੈਂ ਨਾ ਨਹੀਂ ਤਾਂ ਯਾ ਦੇ ਬਿਰਾ ਨੇ ਯਾ ਕਿੱਕਾ ਨੇ ਯਾ ਭੋ ਨੇ ਯਾਰ ਜੀ 5 ਕਿੱਲੇ ਤੁਹਾਡੇ ਭੋਏ 5 ਕਿੱਲੇ ਐਵੇਂ ਗੱਲ ਹੈ ਬਾਕੀ ਆ ਇੱਕ ਦਰਖਤ ਤੇ ਯਾ ਕੋ 5-4 ਹੋਰ ਹੋਈ ਸੇ 5 ਕਿੱਲੇ ਨਹੀਂ ਹੋਰ ਨਾਲ ਦੋ ਢੋਰ ਵੀ ਨਹੀਂ ਓ ਯਾਰ ਸਾਰਾ ਹਿੱਸਾ ਜਿਹੜਾ ਵੀ ਹੈ ਨਾ ਉਹ ਤੁਹਾਡਾ ਹੱਕ ਤੁਹਾਡੇ ਝੋਲੇ ਪੈ ਜਾਸੇ ਤੇ ਆ ਕੜਕਾਰ ਮੈਂ ਤੁਹਾਡਾ ਗਵਾਡਿਆਂ ਤੇ ਕੋਈ ਮੇਰੀ ਵੀ ਮੰਨ ਜਾ ਚਲੋ ਮੈਂ ਬਿਰਾ ਤੇਰੀ ਮੰਨ ਜਾਣਾ ਚਲ ਮੁਕਾ ਮੇਰੇ ਕੋਲ ਬਾਜੇ ਹੋਰਾ ਗੱਲ ਹੈ ਜਿਹੜਾ ਨਾ ਫਰੂਖ ਸ਼ਾਹ ਉਹ ਸਯੋਦ ਬੜਾ ਬੇ ਚੰਗਾ ਸਯੋਦ ਹੈ ਉਹਦੇ ਕੋਲ ਜਾਣਨੇ ਆ ਤੇ ਜਿਹੜਾ ਤੇਰਾ ਕੰਮ ਹੈ ਨਾ ਇਹ ਸਾਰਾ ਜਨਾਬ ਮੈਂ ਹੋਰ ਕਿਸੇ ਡੇਰੇ ਤੇ ਛਲੂ ਜਾਵਣਾ ਬੜਾ ਫਰੂਖ ਸ਼ਾਹ ਦੇ ਡੇਰੇ ਤੇ ਮੈਂ ਜਾਣਨਾ ਆ ਜਿਹੜਾ ਚੌਧਰੀ ਅਜਮਲ ਦਾ ਵੇਲੀ ਹੈ ਮੈਂ ਆਨਾ ਬਿਰਾ ਆਪਾ ਤੇ ਲੜ ਕੇ ਨਾ ਮਰੋ ਤੇ ਜਿਹੜੀ ਜਾਇਦਾਦਾਂ ਨਾ ਇਹ ਮੋਬਾ ਦੇ ਸੂ ਬਣ ਜਾਂਦੇ ਤੇ ਬਿਰਾ ਨਹੀਂ ਲੱਭਦੇ ਚਲੋ ਬਾਜਾ ਫਰੂਖ ਸ਼ਾਹ ਦੇ ਡੇਰੇ ਜਾਣਨੇ ਆ ਅਸਲਾਮ ਅਲੈਕੁਮ ਜੀ ਵਾਲੇਕੁਮ ਅਸਲਾਮ ਜੀ ਇਹ ਫਰੂਖ ਸ਼ਾਹ ਦਾ ਡੇਰਾ ਜੀ सरदार भी ਠੀਕ ਹੈ ਚੁੱਪ ਰਹਾ ਹੁਣ ਬੱਚੇ ਗੱਲ ਨਹੀਂ ਮੁਕਰਦਾ ਹਾਂ ਮੋੜ ਦੇ ਹੁਣ ਵੱਡੇ ਬੰਦਾ ਕੋ ਬੈਠਾ ਮੈਂ ਟਾਂ ਛਣਾ ਲਾ ਕਰੂ ਲਾ ਮਨੀ ਮੁਦੀ ਵੈਂਦਾ ਜੀ ਆ ਚੌਧਰੀ ਜੀ ਆ ਚੁੱਪ ਰਹਾ ਸਾਂ ਲੈਂਦਾ ਸਾਡੀ ਭਰਾਵਾਂ ਦੀ ਲੜਾਈ ਫੇਕ ਮੇਰਾ ਭਰਾ ਲੂਲਾ ਜਿਹੜਾ ਮੇਰਾ ਵੱਡਾ ਭਰਾ ਉਹ ਬੜਾ ਬੇਈਮਾਨ ਹੈ ਜੀ ਅੱਛਾ ਠੀਕ ਹੈ ਤੇ ਤੁਸੀਂ ਸਾਡੇ ਕਾਬਲੇ ਇਤਰਾਮ ਹੋ ਚੁਰ ਸਾਹਿਬ ਤੇ ਚੌਧਰੀ ਸ਼ਾਹ ਸਾਹਿਬ ਬੈਠੇ ਨੇ ਫਰੂਖ ਸਾਹਿਬ ਵੀ ਬੜਾ ਮਸ਼ਹੂਰ ਇਹਨਾਂ ਦਾ ਡੇਰਾ ਜੀ ਅਸੀਂ ਹੁਣ ਆ ਗਿਆ ਸਾਡੇ ਮੁਕਾਦ ਹੋ ਜੀ ਮੈਂ ਤਾਂ ਇਹ ਆ ਨਾ झूठ नहीं माना सलाह करके कोई बेईमानी हो या कोई गलती हो कर लो मैं फरूख शाह गल समझा देना पक्की सच्ची गल करनी कूड़ नहीं मारना ਮੈਂ ਭਾਈ ਉਹਨਾਂ ਨੂੰ ਸਮਝਾ ਦੇਣਾ ਠੀਕ ਹੈ ਚੌਧਰ ਸਾਹਿਬ ਨੰਦਾ ਫੈਸਲਾ ਕੋਈ ਆਮ ਤਾਂ ਨਹੀਂ ਨਾ ਠੀਕ ਹੈ ਚੌਧਰ ਸਾਹਿਬ ਠੀਕ ਹੈ ਤੇ ਹੁਣੇ ਆ ਕੇ ਦੱਸੋ ਅਸੀਂ ਅੰਦੇ ਬਾਹਰ ਆ ਕੇ ਹੁਣੇ ਆਓ ਹੁਣ ਬੰਨੇ ਆਏ ਉਹਨਾਂ ਨਾਲ ਗੱਲ ਕਰੇਂਗੇ हालात बने खोते हैं दुनिया दे कोई बोयां तू लड़दा पे कोई डोरां तू लड़दा पे कोई बालां तू लड़दा पे कोई रिश्तियां तू लड़दा पे इन्हां गरीबां दी ना जिवें तुसी डेरेदार हो ना तुसां गल करनी है सच्ची ਇਨਾਂ ਦੀ ਕਿਵੇਂ ਫੈਸਲਾ ਕਰੋ ਨਾ ਨੂੰ ਮੈਂ ਆਖਿਆ ਬਈ ਤੁਸੀਂ ਗੱਲ ਸ਼ਾਹ ਅਗੇ ਸੱਚੀ ਕਰਨੀ ਨੇ ਠੀਕ ਹੈ ਤੁਸੀਂ ਬੁਲਾਓ ਨਾ ਤੇ ਬੁਲਾ ਕੇ ਉਹਨਾਂ ਦਾ ਫੈਸਲਾ ਕਰ ਲੈਣੇ ਆ ਠੀਕ ਹੈ ਜੀ ਗੱਲ ਹੈ ਭਾਈ ਫਰੂਖ ਸ਼ਾਹ ਤੇ ਚੌਧਰੀ ਸਾਹਿਬ ਤੁਸੀਂ ਵੀ ਦੋ ਮੁਸਲਮਾਨਾਂ ਦੀ ਸੁਲਾ ਕਰਾਉਣੀ ਇਹ ਨਬੀ ਕਰੀਮ ਸੱਲ ਸਲਮ ਦੀ ਸੁਨਨਤ ਹੈ ਵਾਕਿਆ ਸਹੀ ਗੱਲ ਹੈ ਭਾਈ ਦੋ ਘਰਾਂ ਦੀ ਸੁਲਾ ਕਰਾਉਣੀ ਨਬੀ ਕਰੀਮ ਸੱਲ ਸਲਮ ਦੀ ਸੁਨਨਤ ਹੈ ਇਸ ਤੋਂ ਵੱਡੀ ਹੋਰ ਕਿਹੜੀ ਗੱਲ ਹੈ ਨਹੀਂ ਨਹੀਂ ਫੈਸਲਾ ਕਰੇਨੇ ਉਹਨਾਂ ਦਾ ਜਿੱਦੇ ਉਹਨਾਂ ਨੂੰ ਆਵੜ ਦਿਓ ਹੱਥਿਆਂ ਦੇ ਉਹਨਾਂ ਦਾ ਬੈ ਕੇ ਫੈਸਲਾ ਕਰ ਲੈਂਦੇ ਆ ਅਸੀਂ ਕਿਉਂ ਲੜਨ ਦੇਉਣੇ ਆ ਕਰਦੇ
केस लड़ना पे बिनकार ला दे फरूक शाह आ मेरा ने बिरा जी मजदूर आ मेरे ने जी भरजाई थे आ मेरा ने वड्डा बिरा आ मेरा गवाड़ी अच्छू मैं आम किको डेंदा पे ए बंदा लेंदा रसाई वास्ते बचो जी चौधरी अजमाल बैठा है शाहरा कोल फरूक साहब कोलो तो थोड़ी में मुकवा देना फरूक दे डेरे चलिए असी आ गए हैं 5 किले बोंदे जी ए आ हलकुआ साडा वड्डा बिरा दो मज्जी ने दो मज्जी अईर बलेटन वास्ते असी तो मतलब नीवे गरीब आ ए थोड़ा उतली ला रखदा है ਸਾਂ ਛਾਣ ਛਾਣ ਕੇ ਮੰਨਦਾ ਪਰ ਹਾਂ ਜੀ ਪਰ ਆ ਰੱਖ ਕਾ ਸਮਝ ਆ ਜੀ ਤਮੀਜ਼ ਨਾ ਗੱਲਾਂ ਕਿ ਔਰ ਰੱਖ ਨਹੀਂ ਠੋਕੀ ਆ ਹਲੋ ਗੱਲ ਕਰ ਗੱਲ ਕਰ ਆ ਗੱਲ ਹੈ ਜੀ ਇਹਦਾ ਫੈਸਲਾ ਕਰੋ 5 ਕਿਲੇ ਭੋਏ ਦੋਏ ਮੱਜੀ ਇਹ ਜੋਟ ਕਰਨ ਦਾ ਸਾਂ ਦੇਂਦਾ ਕਰ ਧੱਕਾ ਨਾ ਬਾਹਰ ਕਾਟ ਛੜਦਾ ਜੀ ਸਾਡੀ ਰੋ ਰੋ ਗਲੀਸ਼ ਆਉਂਦੀ ਆ ਵੀ ਲੜਦੀ ਹੈ ਜੀ ਮੈਂ ਜੀ ਦਸੰਦਾ ਪੈ ਤੁਹਾਨੂੰ ਹੀ ਆ ਗੱਲ ਹੋ ਸਾਡੀ 5 ਕਿਲੇ ਜ਼ਮੀਨ ਦਾ ਮੈਨੂੰ ਜੀ ਪਤਾ ਹੈ ਸਾਡੇ ਪਿਓ ਦੀ ਜਿਹੜੀ ਵਿਰਾਸਤੀ ਹੈ ਮੱਜੀ ਮੁੱਜੀ ਦਾ ਜੀ ਮੈਨੂੰ ਕੋਈ ਨਹੀਂ ਪਤਾ ਮੇਰੇ ਇਸ ਵਿਰਾ ਨੂੰ ਪਤਾ ਹੈ ਇਹਦੇ ਕੋਲ ਅਸੀਂ ਗਏ ਰੋਟੀ ਮੰਗੀ ਹੈ ਇਹ ਸਾ ਕੇ ਰੋਟੀ ਤੁਹਾਡੇ ਬਿਰਾ ਰੋਕੀ ਹੋਈ ਜਿਹੜੇ ਜੀ ਆ ਹੁਣ ਮੈਂ ਚਾਹ ਪਕਿੰਦੀ ਬੈਠੀ ਜਿਹੜੇ ਚਾਹ ਪੀਣੀ ਨੇ ਮੈਂ ਕਹਿੰਦਾ ਚਾਹ ਦੇ ਤੇ ਡੇਢ ਜੀ ਭਰਨਾ ਹੈ ਇਸ ਮੁੰਡਾ ਕੇ ਚਾਹ ਵੀ ਉਸ ਰੋਕੀ ਹੋਈ ਉੱਥੇ ਮੈਂ ਬਿਰਾ ਕੇ ਬਈ ਚੱਲ ਲਓ ਮੈਂ ਜਾ ਕੇ ਕਿਕੋੜ ਪੜਣਾ ਪੀਰ ਜੀ ਐਵੇਂ ਝੂਠ ਮਾਰਦੇ ਪੈਨੇ ਜਾਂ ਇਹ ਉਹ ਸਾਰੇ ਅਸੀਂ ਜੀ ਕੋੜੋ ਰੰਦੇ ਪੈਨੇ ਮੇਰੇ ਉੱਤੇ ਥੋੜਾ ਵੱਡਾ ਬਿਰਾ ਹੈ ਜੀ ਉਹ ਨੂੰ ਰੋਂਦੇ ਹੁੰਦੇ ਆਸਤੇ ਤੱਕੂ ਵੱਡਾ ਬਿਰਾ ਟਕਰਿਆ ਜੀ ਇਹ ਸਾ ਕਿਆ ਕਮਲੋ ਮਾਂ ਨੂੰ ਆ ਕਿ ਮੇਰਾ ਰੋਟੀ ਦਿੱਤੀ ਕਰ ਚਾਹ ਵੀ ਤੇ ਕਰ ਉਹ ਮੁਕਾਲਾ ਇਸ ਤੇ ਦਿੰਦੀ ਤੇ ਉਹ ਤੇ ਦਿੰਦਾ ਜੀ ਜਿਵੇਂ ਕੁੱਤੇ ਨੂੰ ਗੱਤ ਕੇ ਦਿੰਦੀ ਹੈ ਨਾ ਆ ਲੱਕ ਕੇ ਚੋ ਇਹ ਜੇ ਪਾ ਕੇ ਤੇ ਜਾਂਦੇ ਰਹਿੰਦੇ ਮੈਂ ਗਵਾਟੀਆਂ ਕਾਤ ਨਾਲ ਕਾਤ ਸਾਜੀ ਮੈਂ ਰੋਜ਼ਾਨਾ ਇਹਨਾਂ ਬੇਦਾਰ ਆ ਅੱਛਾ ਤੇ ਕੋਈ ਲਓ ਜੀ ਮੈਂ ਬੇਦਾਰ ਆ ਨਾ ਤੇ ਵੱਡੇ ਬਿਰਾਂ ਜੀ ਸ਼ਾਹ ਜੀ ਤੂੰ ਤਾਂ ਬੜਾ ਗਾਲੇ ਬੰਨਾ ਯਾਰ ਕਿਦੇ ਸ਼ਾਹ ਜੀ ਉਹਨੇ ਨਹੀਂ ਸੁਣੇ ਨੇ ਮੈਂ ਕੂੜਾ ਦੀ ਵੀ ਤਾਂ ਸੁਣੋ ਜੀ ਤੁਸੀਂ ਜਾਓ ਨਾ ਘਰ ਤੇ ਤੁਹਾਡਾ ਮੈਂ ਸਾਹ ਤੱਕ ਰਹੇ ਸਵੇਰੇ ਸਵੇਰੇ ਤੁਸੀਂ ਮੇਰੇ ਡੇਰੇ ਤੇ ਆਉਣਾ ਦੁਬਾਰਾ ਚੌਰੀ ਸਾਹਿਬ ਬਹੁਤ ਵਾਰ ਬਾਬਾ ਜੀ ਤੁਹਾਡੀ ਮਿਹਰ ਕਰੇ ਤੇ ਬਾਬਾ ਜੀ ਕਰ ਛੱਡੋ ਕਰੋ ਜੀ ਚੌਧਰੀ ਸਾਹਿਬ ਹੁਣੇ ਫੈਸਲਾ ਹੁਣੇ ਕਰ ਛੱਡੋ ਜੀ ਫੈਸਲਾ ਹਾਂ ਜੀ ਤੁਹਾਡੀ ਮਿਹਰ ਕਰੇ ਤੇ ਮੈਂ ਕੁੱਟਣਾ ਹੈ ਤੂੰ ਮੈਂ ਤੇ ਨਹੀਂ ਰੱਖ ਦਿੰਦਾ ਠੋਈ ਕੇ ਮੇਰੇ ਡੇਰੇ ਤੇ ਆ ਕੇ ਬੈਠ ਤੁਸੀਂ ਮਜ਼ਦੂਰ ਬੰਦਾ ਹੈ ਮੈਂ ਅੱਜ ਵੀ ਜੀ ਮਸੇ ਆਇਆ ਜੀ ਤੁਸੀਂ ਅੱਜ ਹੀ ਫੈਸਲਾ ਸੀ ਤਾਂ ਅਸੀਂ ਕਿਦੋਂ ਖਾਣਾ ਹੈ ਬਾਬਾ ਜੀ ਇਹ ਕੋਈ ਲੱਤਾਂ ਵੱਡੀਆਂ ਹੋਈਆਂ ਬਾਬਾ ਜੀ ਬੱਕਾ ਤਾਂ ਹੈ ਕੋਈ ਨਾ ਅੱਜ ਬੱਕਾ ਤੇ ਬਹੁਤ ਡਾਡਾ ਤੁਸੀਂ ਜਿਹੜਾ ਫੈਸਲਾ ਕਰਨਾ ਹੈ ਨਾ ਇਹ ਹੁਣੇ ਕਰ ਛੱਡੋ ਰਾਤੋਂ ਰਾਤ ਕੋਈ ਨਾ ਵੇਚਾ ਹੋਰ ਜੀ ਬਾਬਾ ਜੀ ਸੁਣ ਲਈ ਨੇ ਗੱਲ ਹੱਟੇ ਕੱਟੇ ਤੇ ਕਮਾੜ ਆ ਲੈ ਚੋਰੀ ਸਾਹਿਬ ਹੁਣ ਸੁਣ ਲਈ ਨੇ ਜਿਹੜੇ ਤੇ ਪਿੰਨ ਕੇ ਵੀ ਖਾ ਲਈ ਸੀ ਗੱਲ ਵੀ ਇਹ ਗੱਲਾਂ ਕਰੇ ਸੀ ਫੈਸਲਾ ਡੇਰੇ ਤੇ ਸਹੀ ਹੋ ਇਹ ਬਾਬਾ ਜੀ ਦੱਸੋ ਇਹ ਤਾਂ ਇਹਨੇ ਤੇ ਸੱਚੇ ਹੋਏ ਬੈਠੇ ਮਲਕ ਨੂੰ ਸੁਣ ਲੈ ਤੇਰੇ ਕੋਲ ਦੋ ਦਾਣ ਲੈ ਨੋ ਜੀ ਹਾਂ ਤੈਨੂੰ ਆਖਿਆ ਨਾ ਵੀ ਇਹ ਮੇਰੇ ਭਰਾਵਾਂ ਦੋਵਾਂ ਦੇ ਨਾਂ ਦੇ ਨਹੀਂ ਜੀ ਨਹੀਂ ਆਖਣ ਦਾ ਦੋ ਹੋਏ ਤੁਸੀਂ ਜਾਓ ਘਰ ਤੁਹਾਡੇ ਬਾਰੇ ਵਿੱਚ ਸੁਬਾ ਸੋਚ ਕੇ ਤਾਂ ਮੈਂ ਦੱਸਦਾ ਸੈਯਦ ਬਾਦਸ਼ਾਹ ਚੰਗੀ ਸੁਚਿਆ ਹੈ ਕੋਈ ਜੀ ਨਹੀਂ ਨਹੀਂ ਤੂੰ ਬੇਫਿਕਰ ਹੋ ਮੈਂ ਠੀਕ ਹੈ ਜੀ ਮੈਨੂੰ ਜ਼ਿਆਦਾ ਇਹ ਦਾ ਬਹੁਤ ਵਿਸ਼ਵਾਸ ਹੈ ਕਿ ਇਹ ਵਿਚਾਰਾ ਜਿਹੜਾ ਨਾ ਆਪਣੀ ਸਮਾਨੀ ਠੀਕ ਕਰ ਤੇ ਆਪਣੇ ਆਪ ਵੀ ਠੀਕ ਕਰ ਠੀਕ ਹੈ ਨਾ ਠੀਕ ਆ ਬਹੁਤ ਮਿਹਰਬਾਨੀ ਜੀ ਬਹੁਤ ਬਾਬਾ ਜੀ ਨਹੀਂ ਲੱਗੋਇਆ ਬੰਦਾ ਜੀ ਬੰਦਾ ਬਾਬਾ ਇਹ ਮੁਕਾਓ ਤੇ ਸੁਬਾ ਟੈਕਟਰ ਅਸਲਾਮ ਅਲੈਕੁਮ ਜੀ ਪੀਰ ਫਕੀਰ ਜਾਇਲੀ ਮਲਾ ਜੀ ਇਹ ਸ਼ੋਦਨ ਕਿਤੇ ਵਤ ਲਾਇਆ ਹੈ ਬਚ ਗਿਆ ਏ ਓਰਾ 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 ਯਾਰ ਤੂੰ ਪਿਛਾ ਹੋ ਜਾ ਵੱਡਾ ਇਸਾਸ ਸੀ ਮਾਂ ਆ ਵੀ ਆਰਾਮ ਆਰਾਮ ਆਲਾ ਜਮਾਣੇ ਨੇ ਕਿਤੇ ਲਾ ਦਿਆ ਇਹ ਜੀ ਫੈਸਲਾ ਜੀ ਕਾਲ ਮਾਂ ਕਿਆ ਜੀ ਕਾਲ ਲੱਭਿਆ ਜੀ ਆਪ ਲੱਗਿਆ ਹੋਇਆ ਹੈ ਘਰੇ ਛੋੜਿਆ ਹੋਇਆ ਸ਼ੋਦਨ ਯਾਰ ਮੈਂ ਕੱਲ ਫੈਸਲੇ ਨਾਲ ਘਰ ਛੋੜਨਾ ਹੀ ਮੈਂ ਆਖਿਆ ਤੁਸੀਂ ਆਪਸ ਵਿੱਚੋਂ ਫਿਰਾ ਜੀ ਹਾਂ ਤੇ ਵੀ ਤੁਸੀਂ ਬੈ ਕੇ ਮੁਤਫਿਕ ਹੋ ਕੇ ਫੈਸਲਾ ਕਰ ਲਓ ਠੀਕ ਹੈ ਨਾ
ਜਿਸ ਦੀ ਵਜ੍ਹਾ ਤੋਂ ਮੈਂ ਇਹ ਸੋਚਿਆ ਵੇ ਡੇਢ ਡੇਢ ਕਿੱਲਾ ਤੁਸੀਂ ਲੈ ਲਵੋ ਜੀ ਹਾਂ ਤੇ 2 ਕਿੱਲੇ ਇਸ ਨੂੰ ਦਿਓ ਤੁਸੀਂ ਬਿਲਕੁਲ ਠੀਕ ਹੈ ਜੀ ਬਾਬਾ ਜੀ ਇਹ ਮਾਜ਼ੂਰ ਹੈ ਬਿਲਕੁਲ ਰਹਿਮ ਕਰੋ ਠੀਕ ਹੈ ਨਾ ਹੋਰ ਤੇ ਜ਼ਰੀਆ ਕੋਈ ਨਹੀਂ ਆਮਦਨ ਦਾ ਤੇ ਤੂੰ ਵੱਡਾ ਬਿਰਾ ਹੈ ਤੂੰ ਆਪਣੇ ਆਪ ਨੂੰ ਥੋੜਾ ਠੀਕ ਕਰ ਆਪਣੀ ਬੇਗਮ ਨੂੰ ਥੋੜਾ ਸਮਝਾ ਤੇ ਇਹਦੇ ਨਾਲ ਜਿਹੜਾ ਨਾ ਤੁਸੀਂ ਖਾਣ ਪੀਣ ਦੇ ਬਾਰੇ ਅੱਛਾ ਬਰਦਾਓ ਕੀਤਾ ਕਰੋ ਤੇ ਬਾਬਾ ਜੀ 2 ਮੱਝੀ ਐਨ ਤੇ 3 ਬਿਰਾਨ ਮੋੜੋ ਇੱਕ ਮਾਹ ਜਦ ਤੋਂ ਆਦ ਹਲਾਲ ਕਰ ਛੱਡੇ ਨਹੀਂ ਨਹੀਂ ਜੀ ਮੱਝੀ ਦੀ ਲੋੜ ਕਾਹ ਨਹੀਂ ਜੀ ਤੁਸੀਂ ਬਾਬਾ ਜੀ ਇਹੀ ਕੰਮ ਕਰੋ ਬਜੜੇ ਹਨ ਨਾ 2 ਕਿੱਲੇ ਮੇਰੇ ਜੀ ਜਿਹੜਾ ਉਤਲਾ ਦਵਾਲਾ ਤੁਸੀਂ ਮੈਨੂੰ ਦਿੱਤਾ ਨਾ ਉਹ ਬੰਦਾ ਸਾਡੇ 3 ਬਿਰਾਵਾਂ ਦਾ ਉਹ ਤੁਸੀਂ ਬਾਬਾ ਜੀ ਨਾ ਦੋਵਾਂ ਦੇ ਛੱਡੋ ਮੈਂ ਤੇ 1.5 ਕਿੱਲਾ ਨਹੀਂ ਮੁਕਦਾ ਆ ਸ਼ਾਬਾਸ਼ ਆ ਪਿਓ ਨੇ ਸ਼ਾਬਾਸ਼ ਇਹ ਵੇਖ ਲਓ ਮਾਜ਼ੂਰ ਲੋਕੇ ਤੁਹਾਡੇ ਹੱਕ ਇਸ ਕਿਦਰ ਅੱਛਾ ਫੈਸਲਾ ਕੀਤਾ ਬਾਬਾ ਜੀ ਠੀਕ ਹੈ ਨਾ ਬਾਬਾ ਜੀ ਇਹ ਮੇਰੇ ਬਰਾ ਫਾਸਲਾ ਜਿੱਤਾ ਨਾ ਜਿਹੜੀਆਂ 2 ਮੱਝੀ ਦੇ ਮੇਰੇ ਬਰਾ ਲਾਂਵੇਂ ਰੱਖਿਆ ਨਾ ਅਛੂ ਬਰਾ ਐਵੇਂ ਗੱਲ ਐਵੇਂ ਗੱਲ ਹੈ ਜੀ ਉਹ ਅਸੀਂ ਦੋਵੇਂ ਬਰਾ ਨਹੀਂ ਲੈਂਦੇ ਉਹ ਵੱਡੇ ਬਰਾ ਮੇ ਛੱਡੋ ਵਾਹ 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 ਸ਼ਾਬਾਸ਼ ਇਹ ਹਸਤ ਵਾ ਦੇ ਅਛੂ ਬਰਾ ਖੁਸ਼ ਹੈ ਨਾ ਮੈਂ ਤੇ ਤਕੰਨਾ ਤਾਂ ਆਇਆ ਚੱਲ ਲੈਂਦੇ ਮੁਰਸ਼ਿਦ ਪਾਕ ਹੋ ਜਿਹੜੀ ਮੇਰੀ ਵੰਡੇ ਦੀ ਬੋਹ ਹੈ 1.5 ਕਿੱਲਾ ਬਣਾਵੇਂ ਕਿੱਲਾ ਬਣਾਵੇਂ ਦੋਵੇਂ ਬਣਾਵੇਂ ਉਹ ਮੈਂ ਦੋਵਾਂ ਬਰਾਵਾਂ ਦਿੱਤੀ ਮੱਝੀ ਵੀ ਨਾਂ ਦਿੱਤੀਆਂ ਮੈਂ ਖੈਰੀ ਮੇਰੀਆਂ ਮੈਂ ਦਿਹਾੜੀ ਦੱਪਾ ਕਰਕੇ ਆਪਣੇ ਨਿਜ਼ਾਮ ਚਲਾਈ ਵਸਾਂ ਗਿਆ ਹੁਣ ਇਸ ਬਾਤ ਤੁਸੀਂ ਖੁਸ਼ ਹੋ ਬਾਬਾ ਜੀ ਜਿਵੇਂ ਤੁਸੀਂ ਖੁਸ਼ ਹੋ ਜਾ ਸਾਡਾ ਵੱਡਾ ਵਿਰਾ ਖੁਸ਼ ਹੈ ਤੁਮੇ ਖੁਸ਼ ਹੈ ਮੈਂ ਸ਼ਾਮ ਇਸ ਬਾਤ ਦੇ ਫੈਸਲਾ ਨਹੀਂ ਕੀਤਾ ਕਿ ਤੁਸੀਂ ਆਪਸ ਵਿੱਚ ਚਾਰੇ ਵਿਰਾ ਮੁਤਫਿਕ ਹੋ ਕੇ ਫੈਸਲਾ ਕਰ ਲਵੋ ਬਾਬਾ ਜੀ ਪਿਛਲੇ ਸਾਲ ਵੀ ਐਵੇਂ ਇਸ ਕੀਤਾ ਤੇ ਹਟ ਕੇ ਹਰ ਸ਼ਹਿਰ ਹੱਥ ਕੇ ਕੋਰ ਰੱਖੀ ਹੋਈ ਇਹ ਵੱਡੇ ਵਿਰਾ ਨਹੀਂ ਨਹੀਂ ਉਹਨੇ ਇਮਾਨਦਾਰੀ ਕਰੇ ਸੀ ਅਗਰ ਕੋਈ ਕਰੇ ਨਾ ਕਿਸੇ ਕਿਸਮ ਦਾ ਤੁਸੀਂ ਮੇਰੇ ਕੋਲ ਆਓ ਅੱਛਾ ਬਰਾ ਠੀਕ ਹੈ ਬਾਬਾ ਜੀ ਪੀਰ ਫਰੂਖ ਸ਼ਾਹ ਦਾ ਮੌਲਾ ਕਰੇ ਲੰਮੀ ਜ਼ਿੰਦਗੀ ਉਹ ਫੈਸਲਾ ਸੋਹਣਾ ਕਰ ਛੱਡਿਆ ਬਾਬਾ ਜੀ ਇਹ ਮੋਟੂ ਤੁਸੀਂ ਜ਼ਿੰਮੇਦਾਰ ਹੋ ਹੋ ਦੂਈ ਗਾ ਖੁਸ਼ ਦੂਈ ਗਾ ਸੁਣ ਤੂੰ ਇਹ ਬਰਾ ਗਵਾਟੀ ਇਹ ਬਾਬਾ ਖੁਸ਼ ਜਿਹੜਾ ਸਾਡਾ ਬਰਾ ਹੈ ਇਸ ਆਖਰ ਸਾਰੀਏ ਲਾਜਣ ਬੋਏ ਅਸੀਂ ਇਹਦੇ ਮਗਰ ਆ ਜਿਵੇਂ ਗੱਡੀ ਗਰੇੜੀ ਸੁਲੜੇ ਇਹ ਬਾਵੇ ਹਰੀ ਪੁੱਛਣਾ ਇਹਨਾਂ ਕੋਲ ਆ ਕੇ ਮੋੜੋ ਸਮਝ ਆਈਏ ਨਹੀਂ ਨਹੀਂ ਹੁਣ ਸੋਰ ਲੱਗ ਜਾਸੀ ਕਿ ਠੀਕ ਹੈ ਅਸੀਂ ਇਹ ਚਾਹੁੰਦੇ ਆ ਠੀਕ ਹੋ ਗਿਆ ਠੀਕ ਹੈ ਜੀ ਬਾਬਾ ਜੀ ਸਾਨੂੰ ਬਹੁਤ ਰਸਾਇਆ ਨੇ ਠੀਕ ਮੋਰਾ ਲੰਮੀ ਜ਼ਿੰਦਗੀ ਕਰਨੇ